ਸਤਿ ਸ਼੍ਰੀ ਅਕਾਲ ਦਰਸ਼ਕੋ। ਅੱਜ ਦਾ ਜਿਹੜਾ ਸਾਡੀ ਚਰਚਾ ਦਾ ਵਿਸ਼ਾ ਹੈ ਉਹ IVF ਤੋਂ ਥੋੜਾ ਹਟ ਕੇ ਹੈ। ਨੈਚੁਰਲ ਪ੍ਰੈਗਨੈਂਸੀ ਦੇ ਚਾਂਸਸ ਕਿੱਦਾਂ ਵਧਾਏ ਜਾਣ, ਇਹ ਅੱਜ ਦਾ ਮੈਂ ਟੌਪਿਕ ਚੂਜ਼ ਕੀਤਾ ਹੈ। ਉਹਦਾ ਰੀਜ਼ਨ ਇਹ ਹੈ ਕਿ ਪਿੱਛੇ ਜੇ ਮੇਰੇ ਕੋਲ ਇੱਕ ਕਪਲ ਆਏ ਸਨ। ਲੜਕੀ ਦੀ ਏਜ ਸਿਰਫ 20 ਸਾਲ ਸੀ ਔਰ ਉਹਨਾਂ ਦੀ ਮੈਰਿਜ ਨੂੰ ਕੋਈ 4 ਤੋਂ 6 ਮਹੀਨੇ ਹੋਏ ਸਨ ਅਤੇ ਹਸਬੈਂਡ ਨੇ ਸਿਰਫ ਬਾਹਰ ਜਾਣਾ ਸੀ ਅਤੇ ਉਹ ਬਹੁਤ ਪੈਨਿਕ ਹੋ ਰਹੀ ਸੀ। ਇਹ ਮਹੀਨੇ ਵੀ ਪ੍ਰੈਗਨੈਂਸੀ ਨਹੀਂ ਹੋਈ, ਹੁਣ ਇਹਨੇ ਚਲੇ ਜਾਣਾ, ਹੁਣ ਇਹਨੇ 2 ਸਾਲ ਵਾਪਸ ਨਹੀਂ ਆਉਣਾ ਅਤੇ ਬਹੁਤ ਇਸ ਚੀਜ਼ ਨੂੰ ਲੈ ਕੇ ਪੈਨਿਕ ਕਰ ਰਹੇ ਸਨ। ਅਤੇ ਅਸੀਂ ਉਹਨਾਂ ਨੂੰ ਥੋੜ੍ਹਾ ਬਹੁਤ ਚੈੱਕ ਕੀਤਾ, ਥੋੜ੍ਹੇ ਬਹੁਤ ਬੇਸਿਕ ਟੈਸਟ ਕਰਾਏ ਅਤੇ ਅਸੀਂ ਉਹਨਾਂ ਨੂੰ ਕਿਹਾ ਕਿ ਇੱਦਾਂ ਪੈਨਿਕ ਨਾ ਕਰੋ ਅਤੇ ਇਹਦੇ ਨਾਲ ਪ੍ਰੈਗਨੈਂਸੀ ਨਹੀਂ ਹੋਣੀ ਹੈ, ਪਰ ਇਹਦੇ ਵਿੱਚ ਕੁਝ ਚੀਜ਼ਾਂ ਦਾ ਜੇ ਧਿਆਨ ਰੱਖੋਗੇ ਤਾਂ ਪ੍ਰੈਗਨੈਂਸੀ ਦੇ ਹਰ ਸਾਈਕਲ ਚਾਂਸ ਵੱਧ ਜਾਣਗੇ। ਪ੍ਰੋਬਲਮ ਇਹ ਹੈ ਕਿ 20 ਸਾਲ ਦੇ ਪੇਸ਼ੈਂਟ ਜਿਹਦੀ ਮੈਰਿਜ ਨੂੰ 6 ਮਹੀਨੇ ਹੋਏ ਹੈ, ਸਾਡੇ ਲਈ ਉਹ ਇਨਫਰਟਾਈਲ ਹੈ ਹੀ ਨਹੀਂ। ਸਾਡੇ ਲਈ ਉਹ ਬਿਲਕੁਲ ਨੋਰਮਲ ਲੇਡੀ ਹੈ ਔਰ ਇਹਨੂੰ ਹਾਲੇ ਸਾਲ ਭਰ ਟਰਾਈ ਕਰਨ ਦੀ ਲੋੜ ਹੈ, ਤਾਂ ਅਸੀਂ ਇਹਨੂੰ ਇਨਫਰਟੀਲਿਟੀ ਕਹਿ ਸਕਦੇ ਹਾਂ। ਪਰ ਜੇ ਬਾਹਰ ਵਗੈਰਾ ਜਾਣ ਦਾ ਇਸ਼ੂ ਹੈ, ਜਿਹੜਾ ਪੰਜਾਬ ਵਿੱਚ ਅੱਜ ਕੱਲ੍ਹ ਬਹੁਤ ਕਾਮਨ ਹੈ ਕਿ ਲੇਡੀਜ਼ ਇੱਥੇ ਰਹਿੰਦੀਆਂ, ਹਸਬੈਂਡ ਬਾਹਰ ਜਾਂਦੇ ਆ ਕੰਮ ਵਗੈਰਾ ਕਰਨ ਲਈ, ਉਹ 3-4 ਮਹੀਨੇ 'ਚ ਆਪਣੇ ਆਪ 'ਤੇ ਡਾਕਟਰ 'ਤੇ ਬਹੁਤ ਪ੍ਰੈਸ਼ਰ ਕ੍ਰੀਏਟ ਕਰ ਦਿੰਦੇ ਕਿ ਬਸ ਹੁਣ ਇਸੇ ਮਹੀਨੇ ਪ੍ਰੈਗਨੈਂਸੀ ਹੋਣੀ ਚਾਹੀਦੀ ਹੈ। ਇੱਦਾਂ ਦੀ ਸਿਚੁਏਸ਼ਨ 'ਚ ਮੈਂ ਇਹ ਕਹਿਣਾ ਚਾਹਾਂਗੀ ਕਿ ਜਿਹੜਾ ਪ੍ਰੈਗਨੈਂਸੀ ਹੈ ਉਹ ਨੇਚਰ 'ਚ ਵੈਸੇ ਬਹੁਤ ਆਸਾਨੀ ਨਾਲ ਹੋ ਜਾਂਦੀ ਹੈ, ਮਗਰ ਸਟ੍ਰੈਸ ਜਿਹੜਾ ਹੈਗਾ ਉਹ ਅੱਜ ਕੱਲ੍ਹ ਦੇ ਦੌਰ 'ਚ ਬਹੁਤ ਜ਼ਿਆਦਾ ਹੈ, ਇੰਪੇਸ਼ੈਂਸ ਬਹੁਤ ਹੈ ਔਰ ਇਹ ਪ੍ਰੈਗਨੈਂਸੀ ਹੋਣ ਨੂੰ ਹੈਲਪ ਕਰਨ ਦੀ ਬਜਾਏ ਹੋਰ ਇਨਹਿਬਿਟ ਕਰਦੀ ਹੈ। ਜਿਹੜਾ ਵੀ ਪੇਸ਼ੈਂਟ ਬਹੁਤ ਜ਼ਿਆਦਾ ਪ੍ਰੈਸ਼ਰ ਕ੍ਰੀਏਟ ਕਰ ਰਿਹਾ ਹੁੰਦਾ ਉਹਦੇ ਵਿੱਚ ਪ੍ਰੈਗਨੈਂਸੀ ਹੋਣ ਦੇ ਚਾਂਸਿਸ ਉਨੇ ਹੀ ਘਟਦੇ ਜਾਂਦੇ ਆ। ਸੋ ਇਹ ਜਿਹੜਾ ਸਮਝਣਾ ਜ਼ਰੂਰੀ ਹੈ ਕਿ ਅਸੀਂ ਕਿਸੇ ਵੀ ਫਰਟੀਲਿਟੀ ਡਾਕਟਰ ਨੂੰ ਸਾਲ ਤੋਂ ਪਹਿਲੇ ਉਦੋਂ ਹੀ ਵਿਜ਼ਿਟ ਕਰੀਏ ਜੇ ਮੇਲ ਜਾਂ ਫੀਮੇਲ ਵਿੱਚ ਕੁਝ ਇਹ ਜੋ ਮੈਂ ਪ੍ਰੋਬਲਮਸ ਦੱਸਾਂਗੀ ਉਹ ਹਨ, ਤਾਂ ਸਾਨੂੰ ਫਰਟੀਲਿਟੀ ਡਾਕਟਰ ਕੋਲ ਪ੍ਰੀ ਕਨਸੈਪਸ਼ਨਲ ਕਾਉਂਸਲਿੰਗ ਲਈ ਪਹਿਲੇ ਜਾਣ ਦੀ ਲੋੜ ਹੈ। ਨਹੀਂ ਤਾਂ 1 ਸਾਲ ਆਰਾਮ ਨਾਲ ਨੈਚੁਰਲੀ ਟਰਾਈ ਕਰਨ ਦੀ ਲੋੜ ਹੈ, ਜਿਹਦੇ ਵਿੱਚ ਬਿਲਕੁਲ ਵੀ ਪੈਨਿਕ ਕਰਨ ਦੀ ਲੋੜ ਨਹੀਂ ਹੈ ਕਿ ਹਾਂ ਸਾਨੂੰ ਕੋਈ ਪ੍ਰੋਬਲਮ ਹੈ ਕਿ ਨਹੀਂ ਹੈ। ਮੇਲ ਵਿੱਚ ਜਿੱਦਾਂ ਕਿ ਕੁਝ ਪੇਸ਼ੈਂਟਸ ਦੇ ਪਹਿਲੇ ਤੋਂ ਸੀਮਨ ਐਨਾਲਿਸਿਸ ਹੋਏ ਹੁੰਦੇ ਹਨ ਅਤੇ ਉਹਨਾਂ ਨੂੰ ਪਹਿਲੇ ਤੋਂ ਪਤਾ ਹੁੰਦਾ ਹੈ ਕਿ ਉਹਨਾਂ ਦੇ ਜਿਹੜੇ ਸਪਰਮਸ ਆ ਥੋੜ੍ਹੇ ਜਿਹੇ ਘੱਟ ਹੈ, ਜਾਂ ਕਿਸੇ ਮੇਲ ਦੀ ਹਰਨੀਆ ਦੀ ਜਾਂ ਕੋਈ ਸਰਜਰੀ ਹੋਈ ਹੈ, ਜਾਂ ਉਹਨਾਂ ਨੂੰ ਆਪਣੇ ਆਪ ਵਿੱਚ ਲੱਗਦਾ ਹੈ ਕਿ ਉਹ ਠੀਕ ਤਰ੍ਹਾਂ ਟਰਾਈ ਨਹੀਂ ਕਰ ਪਾ ਰਹੇ ਹਨ, ਜਾਂ ਉਹਨਾਂ ਨੂੰ ਕੋਈ ਹੋਰ ਡਾਊਟਸ ਹਨ ਕਿ ਉਹਨਾਂ ਨੂੰ ਲੱਗਦਾ ਹੈ ਕਿ ਨਹੀਂ ਉਹਨਾਂ ਨੂੰ ਫਰਟੀਲਿਟੀ ਡਾਕਟਰ ਨੂੰ ਵਿਜ਼ਿਟ ਕਰਨ ਦੀ ਲੋੜ ਹੈ, ਅਤੇ ਉਹ ਐਜ਼ ਅ ਕਪਲ ਫਰਟੀਲਿਟੀ ਡਾਕਟਰ ਕੋਲ ਵਿਜ਼ਿਟ ਕਰ ਸਕਦੇ ਹੈ। ਫੀਮੇਲਸ ਵਿੱਚ ਜੇ ਰੈਗੂਲਰ ਸਾਈਕਲਸ ਨਹੀਂ ਹਨ, ਜਾਂ ਜੇ ਪੀਰੀਅਡਸ ਵਿੱਚ ਬਹੁਤ ਜ਼ਿਆਦਾ ਪੇਨ ਹੁੰਦੀ ਹੈ, ਜਾਂ ਪ੍ਰੀਵੀਅਸਲੀ ਪਹਿਲੇ ਕੋਈ ਸਰਜਰੀ ਹੋਈ ਹੈ, ਜਾਂ ਫਿਰ ਹੋਰ ਕੋਈ ਥਾਇਰੋਇਡ ਦੀ ਪ੍ਰੋਬਲਮ ਪਹਿਲੇ ਤੋਂ ਚੱਲ ਰਹੀ ਹੈ, ਕੋਈ ਲੰਬੀ ਦਵਾਈ ਲਈ ਹੈ, ਜਾਂ ਕੋਈ TB ਦੀ ਪ੍ਰੋਬਲਮ ਹੈ, ਜਾਂ ਪਹਿਲੇ ਕਦੇ ਸਫਾਈ ਹੋਈ ਹੈ, ਤਾਂ ਇੱਦਾਂ ਦੇ ਪੇਸ਼ੈਂਟਸ ਨੂੰ ਵੀ ਫਰਟੀਲਿਟੀ ਡਾਕਟਰ ਨੂੰ 6 ਮਹੀਨੇ ਤੋਂ ਪਹਿਲੇ ਵਿਜ਼ਿਟ ਕਰ ਸਕਦੇ ਹੈ। ਕੁਝ ਪੇਸ਼ੈਂਟਸ ਜਿਹੜੇ ਹੈ ਕਪਲਸ ਹੈਗੇ ਆ ਉਹ ਪ੍ਰੋਪਰਲੀ ਜਿਹੜਾ ਹੈਗਾ ਟਰਾਈ ਨਹੀਂ ਕਰ ਪਾਉਂਦੇ ਪ੍ਰੈਗਨੈਂਸੀ ਲਈ, ਉਹ ਵੀ ਇੱਕ ਪ੍ਰੀ ਕਨਸੈਪਸ਼ਨਲ ਕਾਉਂਸਲਿੰਗ ਕਰ ਸਕਦੇ ਸਲਾਹ ਮਸ਼ਵਰਾ ਕਰਨ ਲਈ ਕਿ ਇਹਦੇ ਹਾਊ ਟੂ ਗੋ ਅਬਾਊਟ ਇਟ। ਇੱਕ ਹੋਰ ਸੈੱਟ ਆਫ ਪੇਸ਼ੈਂਟਸ ਹੁੰਦੇ ਹਨ ਜਿਨ੍ਹਾਂ ਦੀ ਏਜ ਜਿਹੜੀ ਹੈਗੀ ਆ ਉਹ 35 ਈਅਰਸ ਤੋਂ ਜ਼ਿਆਦਾ ਹੁੰਦੀ ਹੈ, ਜਿਨ੍ਹਾਂ ਨੇ ਪਹਿਲੇ ਮੈਰਿਜ ਜਿਹੜੀ ਹੈਗੀ ਥੋੜ੍ਹੀ ਲੇਟ ਕਰਾਈ ਹੁੰਦੀ ਹੈ, ਜਾਂ ਕੁਝ ਪੇਸ਼ੈਂਟਸ ਹੁੰਦੇ ਆ ਜਿਨ੍ਹਾਂ ਦੀ ਸੈਕਿੰਡ ਮੈਰਿਜ ਹੁੰਦੀ ਹੈ, ਉਹਦੇ ਵਿੱਚ ਵੀ ਫਰਟੀਲਿਟੀ ਡਾਕਟਰ ਨੂੰ ਪਹਿਲੇ ਵਿਜ਼ਿਟ ਕਰਨ ਦੀ ਲੋੜ ਸਮਝੀ ਜਾਂਦੀ ਹੈ। ਇਹਨੂੰ ਅਸੀਂ ਇਨਫਰਟੀਲਿਟੀ ਦੀ ਟਰੀਟਮੈਂਟ ਲਈ ਨਹੀਂ, ਇਹਨੂੰ ਅਸੀਂ ਪ੍ਰੀ ਕਨਸੈਪਸ਼ਨਲ ਕਾਉਂਸਲਿੰਗ ਜਿਹੜੀ ਹੈਗੀ ਹੈ ਕੰਸਲਟੇਸ਼ਨ ਕਹਿੰਦੇ ਆ। ਕਿ ਕੁਝ ਪੇਸ਼ੈਂਟਸ ਹੁੰਦੇ ਆ ਉਹਨਾਂ ਨੂੰ ਅਸੀਂ ਕੁਝ ਪ੍ਰੀ ਕਨਸੈਪਸ਼ਨਲ ਕਾਉਂਸਲਿੰਗ ਦੀ ਲੋੜ ਹੁੰਦੀ ਹੈ, ਜਿਹਦੇ ਵਿੱਚ ਉਹਨਾਂ ਨੂੰ ਇਹ ਸਮਝਣਾ ਹੁੰਦਾ ਹੈ ਕਿ ਕੀ ਅਸੀਂ ਫਿਜ਼ੀਕਲੀ ਅਤੇ ਮੈਂਟਲੀ ਪ੍ਰੈਗਨੈਂਸੀ ਕਰਨ ਲਈ ਫਿੱਟ ਹਾਂ, ਕਿ ਸਾਨੂੰ ਕੋਈ ਹੋਰ ਇੱਦਾਂ ਦੀ ਚੀਜ਼ ਕਰਨ ਦੀ ਲੋੜ ਤਾਂ ਨਹੀਂ ਹੈ ਜਿਹੜੀ ਸਾਨੂੰ ਪ੍ਰੈਗਨੈਂਸੀ ਵਿੱਚ ਹੈਲਪ ਕਰ ਸਕੇ। ਬਹੁਤ ਪੇਸ਼ੈਂਟਸ ਪੁੱਛਦੇ ਹਨ ਕਿ ਕੀ ਖਾਇਆ ਜਾਏ ਅਤੇ ਕੀ ਕੀਤਾ ਜਾਏ ਜਿਹਦੇ ਨਾਲ ਪ੍ਰੈਗਨੈਂਸੀ ਦੇ ਚਾਂਸਿਸ ਵਧਣ। ਕੋਈ ਵੀ ਇੱਦਾਂ ਦੀ ਮੈਜਿਕ ਡਰੱਗ ਜਾਂ ਕੋਈ ਇੱਦਾਂ ਦੀ ਮੈਜਿਕ ਫੂਡ ਨਹੀਂ ਹੈ ਜਿਹਦੇ ਨਾਲ, ਪਰ ਇੱਕ ਹੈਲਦੀ ਡਾਇਟ, ਐਡਿਕੁਏਟ ਅਮਾਊਂਟ ਆਫ ਐਕਸਰਸਾਈਜ਼, 30 ਮਿੰਟਸ ਵਾਕ ਪਰ ਡੇ, ਮੇਨਟੇਨੈਂਸ ਆਫ ਜਿੱਦਾਂ ਵੇਟ ਜਿਹੜਾ ਹੈਗਾ ਬੋਡੀ ਦਾ, ਇੱਕ ਰੀਜ਼ਨੇਬਲ ਅਮਾਊਂਟ ਆਫ ਬੋਡੀ ਮਾਸ ਇੰਡੈਕਸ ਜਿਹੜਾ ਹਾਈਟ ਅਤੇ ਵੇਟ ਤੋਂ ਕੈਲਕੂਲੇਟ ਹੁੰਦਾ ਹੈ 25 ਤੋਂ ਘੱਟ ਰੱਖਣਾ ਜ਼ਰੂਰੀ ਹੈ, ਔਰ ਇੱਕ ਰੀਜ਼ਨੇਬਲ ਵੇਟ ਔਰ ਇੱਕ ਰੀਜ਼ਨੇਬਲ ਡਾਇਟ, ਇੱਕ ਰੀਜ਼ਨੇਬਲ ਲੈਵਲ ਆਫ ਐਕਸਰਸਾਈਜ਼ ਜਿਹੜਾ ਹੈਗਾ ਬਹੁਤ ਜ਼ਰੂਰੀ ਹੈ। ਕੀ ਨਾ ਖਾਈਏ ਵਿੱਚ ਜਿਹੜਾ ਹੈਗਾ ਕੋਕ, ਕੌਫੀ ਦੀ ਐਕਸੈਸ ਇਨਟੇਕ, ਅਤੇ ਮੇਲਸ ਵਿੱਚ ਖਾਸ ਕਰਕੇ ਐਡਿਕਸ਼ਨਸ ਜਿਹੜੀਆਂ ਹੈਗੀਆਂ ਸਮੋਕਿੰਗ, ਐਲਕੋਹਲ ਜਿਹੜੀ ਹੈਗੀ ਹੈ, ਸ਼ਰਾਬ ਅਵੋਇਡ ਕਰਨਾ ਬਹੁਤ ਜ਼ਰੂਰੀ ਹੈ। ਔਰ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਇਹ ਨੈਚੁਰਲ ਫਰਟੀਲਿਟੀ ਨੂੰ ਅਫੈਕਟ ਕਰਦੀਆਂ ਹਨ, ਔਰ ਇਹਦੇ ਨਾਲ ਜਿਹੜਾ ਹੈਗਾ ਦੋਨੋਂ ਹੀ ਕਪਲਸ 'ਚ ਜੇ ਥੋੜ੍ਹੀ ਪ੍ਰੋਬਲਮ ਹੋਵੇ ਤਾਂ ਇਹ ਜਿਹੜਾ ਨੈਚੁਰਲ ਜਿਹੜੀ ਪ੍ਰੈਗਨੈਂਸੀ ਹੈ ਉਹਨੂੰ ਡਿਲੇ ਕਰ ਸਕਦੀ ਹੈ।
ਬਹੁਤ ਸਾਰੇ ਪੇਸ਼ੈਂਟਸ ਆਉਂਦੇ ਆ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਇੱਕ ਰੈਗੂਲਰ ਮੈਂਸਟਰੁਅਲ ਸਾਈਕਲ ਵਿੱਚ ਕਿਹੜੇ ਡੇਜ਼ ਜਿਹੜੇ ਹਨ ਉਹ ਫਰਟਾਈਲ ਹੁੰਦੇ ਹਨ। ਸੋ ਅਸੀਂ ਇਹ ਜਿਹੜੇ ਹੈਗਾ ਸਿੰਪਲ ਲੈਂਗੁਏਜ ਵਿੱਚ ਇਸ ਤਰ੍ਹਾਂ ਸਮਝਣਾ ਹੈ ਕਿ ਪੀਰੀਅਡਸ ਜਿਹੜੇ ਹੈਗੇ ਉਹ ਜੇ 30 ਡੇ ਸਾਈਕਲ ਹੈਗਾ ਤਾਂ ਲਾਸਟ ਵਾਲੇ 14 ਡੇਜ਼ ਮਾਈਨਸ ਕਰਕੇ 16th ਡੇ ਜਿਹੜਾ ਹੈਗਾ ਉਹ ਸਭ ਤੋਂ ਫਰਟਾਈਲ ਬਣਦਾ ਹੈ। ਇਹਦੇ ਪਲੱਸ ਮਾਈਨਸ 2 ਡੇਜ਼ ਜਿਹੜੇ ਹੈਗੇ ਉਹ ਸਭ ਤੋਂ ਜ਼ਿਆਦਾ ਫਰਟਾਈਲ ਡੇ ਹੁੰਦੇ। ਸੋ ਇਹਦਾ ਮਤਲਬ ਹੋਇਆ ਕਿ ਇੱਕ 30 ਡੇ ਸਾਈਕਲ ਵਿੱਚ ਪੀਰੀਅਡ ਦੇ ਫਸਟ ਡੇ ਤੋਂ ਅਸੀਂ ਜੇ ਕਾਊਂਟ ਕਰੀਏ ਤਾਂ 14th ਡੇ ਟੂ 18th ਡੇ ਜਿਹੜੇ ਹੈਗੇ ਆ ਉਹ ਸਭ ਤੋਂ ਫਰਟਾਈਲ ਡੇਜ਼ ਹੁੰਦੇ ਆ। ਜੇ ਅਸੀਂ ਇਸੇ ਨੂੰ 28 ਡੇ ਸਾਈਕਲ ਵਿੱਚ ਰੈਪਲੀਕੇਟ ਕਰਨਾ ਹੈ ਤਾਂ 28 ਮਾਈਨਸ 14 14, ਸੋ 14 ਦੇ ਪਲੱਸ ਮਾਈਨਸ 2 ਡੇਜ਼ ਯਾਨੀ ਕਿ 12th ਤੋਂ ਲੈ ਕੇ ਤੇ 16th ਡੇ ਜਿਹੜੇ ਆ ਉਹ ਜ਼ਿਆਦਾ ਫਰਟਾਈਲ ਹੁੰਦੇ ਆ। ਇਸ ਚੀਜ਼ ਦੀ ਸਟ੍ਰੈਸ ਉਹਨਾਂ ਲੋਕਾਂ ਨੂੰ ਹੀ ਲੈਣ ਦੀ ਲੋੜ ਹੈ ਜਿਹੜੇ ਕਿਤੇ ਬਾਹਰ ਕੰਮ ਕਰਦੇ ਆ ਔਰ ਉਹ ਇੱਕ ਹਫ਼ਤੇ ਲਈ ਜਾਂ ਥੋੜ੍ਹੇ ਟਾਈਮ ਲਈ ਘਰ ਆਉਂਦੇ ਆ, ਉਹ ਇਸ ਨੂੰ ਫੋਲੋ ਕਰ ਸਕਦੇ ਆ। ਜਿਹੜੇ ਲੋਕ ਇਕੱਠੇ ਰਹਿੰਦੇ ਉਹਨਾਂ ਵਿੱਚ ਅਸੀਂ ਉਹਨਾਂ ਨੂੰ ਇਹ ਸਲਾਹ ਦਿੰਦੇ ਹਾਂ ਕਿ ਵਿਚਕਾਰਲੇ 10 ਦਿਨ ਜਿਹੜੇ ਹੈਗੇ ਉਹ ਸਭ ਤੋਂ ਫਰਟਾਈਲ ਹੁੰਦੇ ਹਨ। ਸੋ ਉਹਨਾਂ ਦਿਨਾਂ ਵਿੱਚ ਫੋਕਸ ਕਰਨ ਦੀ ਲੋੜ ਹੈ। ਕੁਝ ਬਹੁਤ ਪੇਸ਼ੈਂਟਸ ਜਿਹੜੇ ਹੈਗੇ ਆ ਉਹ 10-10 12-12 ਘੰਟੇ ਜਿਹੜੇ ਹੈਗੇ ਉਹ ਕਹਿੰਦੇ ਕਿ ਅਸੀਂ 10-12 ਘੰਟੇ ਜਿਹੜਾ ਹੈਗਾ ਕੰਮ ਕਰਦੇ ਹਾਂ ਅਤੇ ਉਹ ਐਜ਼ ਅ ਰਿਜ਼ਲਟ ਬਹੁਤ ਹਮੇਸ਼ਾ ਥਕਾਨ ਦੀ ਕੰਪਲੇਨ ਕਰਦੇ ਹਨ। ਔਰ ਮੈਂ ਇਹ ਕਹਿਣਾ ਚਾਹਾਂਗੀ ਕਿ ਕੰਮ ਜਿਹੜਾ ਹੈ ਅਤੇ ਲਾਈਫ ਦਾ ਜਿਹੜਾ ਬੈਲੈਂਸ ਬਣਾ ਕੇ ਰੱਖਣਾ ਬਹੁਤ ਜ਼ਰੂਰੀ ਹੈ। ਹਰ ਇੱਕ ਨੂੰ ਇੱਕ ਲਿਮਿਟਿਡ ਨੰਬਰ ਆਫ ਆਵਰਸ ਹੀ ਕੰਮ ਕਰਨਾ ਚਾਹੀਦਾ ਔਰ ਕੁਝ ਲਿਮਿਟਿਡ ਜਿਹੜਾ ਟਾਈਮ ਹੈਗਾ ਉਹ ਫੈਮਿਲੀ ਟਾਈਮ ਜਾਂ ਲੈਜ਼ਰ ਟਾਈਮ ਰੱਖਣਾ ਬਹੁਤ ਜ਼ਰੂਰੀ ਹੈ। ਜਿੱਦਾਂ ਪੇਸ਼ੈਂਟਸ ਨੂੰ ਬੱਚੇ ਚਾਹੀਦੇ ਹਨ ਪਰ ਉਹਨਾਂ ਕੋਲ ਬੱਚੇ ਪਾਲਣ ਦਾ ਟਾਈਮ ਨਹੀਂ ਹੈ, ਇਸ ਤਰ੍ਹਾਂ ਬੱਚੇ ਵੀ ਨਹੀਂ ਆਣੇ। ਸੋ ਇਸ ਲਈ ਇਹ ਸਮਝਣਾ ਜ਼ਰੂਰੀ ਹੈ ਕਿ ਵਰਕ ਲਾਈਫ ਜਿਹੜਾ ਬੈਲੈਂਸ ਹੈ ਉਹਦੇ ਨਾਲ ਸਟ੍ਰੈਸ ਵੀ ਘਟਦੀ ਹੈ, ਉਹਦੇ ਨਾਲ ਜਿਹੜਾ ਹੈਗਾ ਇੱਕ ਦੂਸਰੇ ਨਾਲ ਰਿਲੇਸ਼ਨਸ਼ਿਪ ਬੌਂਡਿੰਗ ਵੀ ਜ਼ਿਆਦਾ ਬੈਟਰ ਹੁੰਦੀ ਹੈ। ਬਹੁਤ ਸਾਰੇ ਪੇਸ਼ੈਂਟਸ ਜਿਹੜੇ ਹੈ ਉਹ ਪੁੱਛਦੇ ਹਨ ਕਿ ਕੀ ਮੈਡੀਸਿਨ ਖਾਈ ਜਾਏ ਜਿਹਦੇ ਨਾਲ ਪ੍ਰੈਗਨੈਂਸੀ ਦੇ ਚਾਂਸਸ ਇੰਪਰੂਵ ਹੋਣ। ਤਾਂ ਫੋਲਿਕ ਐਸਿਡ ਇੱਕ ਇਸ ਤਰ੍ਹਾਂ ਦੀ ਟੈਬਲੇਟ ਹੈ ਜਿਹੜੀ ਅਸੀਂ ਆਮ ਕਰਕੇ ਪ੍ਰਿਸਕ੍ਰਾਈਬ ਕਰਦੇ ਹਾਂ, ਪਰ ਪੇਸ਼ੈਂਟਸ ਨੂੰ ਫੋਲਿਕ ਐਸਿਡ ਪ੍ਰੈਗਨੈਂਸੀ ਦੀ ਸ਼ੁਰੂਆਤ ਤੋਂ ਪਹਿਲੇ ਤੋਂ ਖਾਂਦੇ ਹੋਣਾ ਚਾਹੀਦਾ ਹੈ। ਸੋ ਜਦੋਂ ਵੀ ਤੁਸੀਂ ਪ੍ਰੈਗਨੈਂਸੀ ਪਲਾਨ ਕਰੋ ਉਸ ਤੋਂ ਪਹਿਲੇ ਹੀ ਫੋਲਿਕ ਐਸਿਡ ਦੀ ਗੋਲੀ ਖਾਣਾ ਸ਼ੁਰੂ ਕਰ ਦਿਓ, ਕਿਉਂਕਿ ਆਮ ਕਰਕੇ ਪੇਸ਼ੈਂਟਸ ਜਿਹੜੇ ਹੈਗੇ ਉਹ ਪੀਰੀਅਡ ਜਦੋਂ ਮਿਸ ਹੋ ਜਾਂਦਾ 1 ਵੀਕ ਬਾਅਦ ਯੂਰਿਨ ਟੈਸਟ ਪੋਜ਼ਿਟਿਵ ਆਉਂਦਾ ਤਾਂ ਉਦੋਂ ਡਾਕਟਰ ਨੂੰ ਵਿਜ਼ਿਟ ਕਰਦੇ ਅਤੇ ਉਦੋਂ ਉਹਨਾਂ ਨੂੰ ਫੋਲਿਕ ਐਸਿਡ ਪਾਈ ਜਾਂਦੀ ਹੈ। ਪਰ 1 ਮੰਥ ਤੇ 7 ਡੇਜ਼ ਤੇ ਬੇਬੀ ਦਾ ਜਿਹੜਾ ਹੈ ਬ੍ਰੇਨ ਤੇ ਹਾਰਟ ਹੈ ਕਾਫੀ ਹੱਦ ਤੱਕ ਡਿਵੈਲਪ ਹੋ ਗਿਆ ਹੁੰਦਾ ਅਤੇ ਇਹ ਜਿਹੜਾ ਨਰਵਸ ਸਿਸਟਮ ਹੈ ਉਹਦੀ ਡਿਵੈਲਪਮੈਂਟ ਲਈ ਫੋਲਿਕ ਐਸਿਡ ਦੀ ਲੋੜ ਹੁੰਦੀ ਹੈ। ਤਾਂ ਜਦੋਂ ਫੋਲਿਕ ਐਸਿਡ ਪਾਈ ਜਾਂਦੀ ਉਦੋਂ ਤੱਕ ਉਹਦਾ ਜਿਹੜਾ ਰੋਲ ਹੈ ਉਹ ਕਾਫੀ ਹੱਦ ਤੱਕ ਖਤਮ ਹੋ ਚੁੱਕਾ ਹੁੰਦਾ। ਸੋ ਪ੍ਰੀ ਕਨਸੈਪਸ਼ਨਲ ਜਿਹੜਾ ਹੈਗਾ ਪ੍ਰੈਗਨੈਂਸੀ ਦੀ ਪਲੈਨਿੰਗ ਦੇ ਟਾਈਮ 'ਤੇ ਹੀ ਫੋਲਿਕ ਐਸਿਡ ਖਾਣਾ ਜ਼ਰੂਰੀ ਹੈ। ਅਦਰ ਮੈਡੀਸਿਨਸ ਦੇ ਬਾਰੇ ਮੈਂ ਇਹ ਕਹਿਣਾ ਚਾਹਾਂਗੀ ਕਿ ਕੁਝ ਪੇਸ਼ੈਂਟਸ ਬਹੁਤ ਲੰਬੇ ਟਾਈਮ ਤੋਂ ਲੰਬੀ ਦਵਾਈ ਲੈ ਰਹੇ ਹੁੰਦੇ ਹਨ, ਜਿੱਦਾਂ ਕਿ ਥਾਇਰੋਇਡ ਦੀ ਗੋਲੀ ਜਿਹਦੀ ਪ੍ਰੈਗਨੈਂਸੀ ਵਿੱਚ ਡੋਜ਼ ਵਧਾਉਣ ਦੀ ਲੋੜ ਹੁੰਦੀ ਹੈ ਔਰ TSH ਜਿਹੜਾ ਹੈਗਾ ਉਹ ਲਿਮਿਟ ਦੇ ਵਿੱਚ ਰੱਖਣ ਦੀ ਲੋੜ ਹੁੰਦੀ ਹੈ। ਸੋ ਪ੍ਰੀ ਕਨਸੈਪਸ਼ਨਲ ਕਾਉਂਸਲਿੰਗ ਵਿੱਚ ਇਹ ਸਾਰੀਆਂ ਚੀਜ਼ਾਂ ਵੀ ਇੰਪੋਰਟੈਂਟ ਹਨ ਕਿ ਪਹਿਲੇ ਤੋਂ ਕੀ ਦਵਾਈਆਂ ਚੱਲ ਰਹੀਆਂ ਹਨ। ਕੁਝ ਪੇਸ਼ੈਂਟਸ ਐਪੀਲੈਪਸੀ ਦੀ ਦਵਾਈ ਲੈ ਰਹੇ ਹੁੰਦੇ ਹੈ ਜਾਂ ਡਾਇਬਟੀਜ਼ ਦੀ ਦਵਾਈ ਲੈ ਰਹੇ ਹੁੰਦੇ ਹੈ ਜਾਂ ਹੋਰ ਕੋਈ ਉਹਨਾਂ ਦੀ ਲੰਬੀ ਮੈਡੀਸਿਨ BP ਦੀ ਜਾਂ ਹੋਰ ਲੰਬੀ ਮੈਡੀਸਿਨ ਚੱਲ ਰਹੀ ਹੁੰਦੀ ਹੈ, ਜਿਹਦੀ ਜਾਂ ਤਾਂ ਜਿਹੜੀ ਹੈਗੀ ਹੈ ਕੰਟੈਂਟ ਚੇਂਜ ਕਰਨ ਦੀ ਲੋੜ ਹੁੰਦੀ ਹੈ ਕਿਉਂਕਿ ਉਹ ਮੈਡੀਸਿਨਸ ਜਿਹੜੀਆਂ ਪੇਸ਼ੈਂਟਸ ਲੈ ਰਹੇ ਹੁੰਦੇ ਉਹ ਪ੍ਰੈਗਨੈਂਸੀ ਵਿੱਚ ਸੇਫ ਨਹੀਂ ਹੁੰਦੀਆਂ, ਜਾਂ ਫਿਰ ਉਹਨਾਂ ਦੀ ਡੋਜ਼ ਦੀ ਆਲਟਰੇਸ਼ਨ ਦੀ ਲੋੜ ਹੁੰਦੀ ਹੈ ਜਾਂ ਆਪਟੀਮਾਈਜ਼ ਕਰਨ ਦੀ ਲੋੜ ਹੁੰਦੀ ਹੈ। ਸੋ ਇਸ ਤਰ੍ਹਾਂ ਦੇ ਪੇਸ਼ੈਂਟਸ ਨੂੰ ਬਹੁਤ ਜ਼ਿਆਦਾ ਲੋੜ ਹੈ ਪ੍ਰੀ ਕਨਸੈਪਸ਼ਨਲ ਕਾਉਂਸਲਿੰਗ ਦੀ, ਤਾਂ ਕਿ ਉਹ ਆ ਕੇ ਤੇ ਸਮਝ ਸਕਣ ਕਿ ਇੱਕ ਡਿਟੇਲ ਜਿਹੜੀ ਹੈਗੀ ਹੈ ਸਰਵੇ ਹੋ ਸਕੇ ਔਰ ਪਤਾ ਲੱਗ ਸਕੇ ਕਿ ਕੀ ਇਸ ਤਰ੍ਹਾਂ ਦਾ ਹੈ ਜੋ ਉਹ ਕਰ ਸਕਦੇ ਹੈ ਜਿਹਦੇ ਨਾਲ ਉਹਨਾਂ ਦੇ ਪ੍ਰੈਗਨੈਂਸੀ ਦੇ ਚਾਂਸਸ ਵੱਧ ਸਕਣ। ਐਟ ਦੀ ਐਂਡ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਟ੍ਰੈਸ ਦਾ ਪ੍ਰੈਗਨੈਂਸੀ ਦੇ ਨਾਲ ਕੋਈ ਤਾਲੁਕ ਨਹੀਂ ਹੈ। ਕੋਈ ਵੀ ਪੇਸ਼ੈਂਟ ਜਿਹੜਾ ਸਟ੍ਰੈਸ ਕਰ ਰਿਹਾ ਕਿ ਹਾਈ ਪ੍ਰੈਗਨੈਂਸੀ ਨਹੀਂ ਹੋ ਰਹੀ ਹੈ, ਉਹਦਾ ਇੰਨਾ ਕੁ ਰੋਲ ਹੋਣਾ ਚਾਹੀਦਾ ਹੈ ਕਿ ਸਟ੍ਰੈਸ ਕਰਕੇ ਹੀ ਤੁਸੀਂ ਉੱਠ ਕੇ ਜਾਓਗੇ ਅਤੇ ਡਾਕਟਰ ਤੋਂ ਕੰਸਲਟੇਸ਼ਨ ਲਓਗੇ। ਮਗਰ ਸਟ੍ਰੈਸ ਦਾ ਜਿਹੜਾ ਹੈਗਾ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਕਿ ਜੇ ਸਟ੍ਰੈਸ ਕਰੀ ਜਾ ਰਹੇ ਹਾਂ ਘਰੇ ਬੈਠੇ ਅਤੇ ਟੈਨਸ਼ਨ ਕਰੀ ਜਾ ਰਹੇ ਹਾਂ ਅਤੇ ਉਹਦੇ ਨਾਲ ਪ੍ਰੈਗਨੈਂਸੀ ਜਿਹੜੀ ਹੈਗੀ ਬਿਲਕੁਲ ਨਹੀਂ ਹੋਣੀ। ਇਹਦੇ ਵਿੱਚ ਕਦੇ ਨਾ ਕਦੇ ਜਾ ਕੇ ਸਾਨੂੰ ਸਮਝਣਾ ਪਏਗਾ ਕਿ ਨੈਚੁਰਲ ਫਰਟੀਲਿਟੀ ਕਿੱਦਾਂ ਇਨਕਰੀਜ਼ ਹੋ ਸਕਦੀ ਹੈ। ਡਾਕਟਰ ਜਿਹੜਾ ਹੈ ਉਹ ਇੱਦਾਂ ਦਾ ਹੋਵੇ ਜਿਹੜਾ ਤੁਹਾਨੂੰ ਓਪਰਚੁਨਿਟੀ ਦੇਵੇ ਕਿ ਹਾਂ ਜੇ ਕਿਸੇ ਨੂੰ ਨੈਚੁਰਲ ਕੰਸੈਪਸ਼ਨ ਹੋ ਸਕਦੀ ਹੈ ਤਾਂ ਉਹਨੂੰ ਬੈਸਟ ਟਰਾਇਲ ਦਿੱਤਾ ਜਾਏ ਬਿਫੋਰ ਅਸੀਂ ਕੋਈ ਉਹਦੇ ਉੱਤੇ ਆਰਟੀਫਿਸ਼ੀਅਲ ਰੀਪਰੋਡਕਟਿਵ ਟੈਕਨੀਕ। ਅਸੀਂ IVF ਕਰਦੇ ਹਾਂ, ਅਸੀਂ ਟੈਸਟ ਟਿਊਬ ਬੇਬੀ ਕਰਦੇ ਹਾਂ, ਪਰ ਨੈਚੁਰਲ ਫਰਟੀਲਿਟੀ ਜਿਹੜੀ ਹੈਗੀ ਹੈ ਜਾਂ ਨੈਚੁਰਲ ਪ੍ਰੈਗਨੈਂਸੀ ਵਰਗੀ ਗੱਲ ਨਹੀਂ ਹੁੰਦੀ ਔਰ ਇਹ ਗੱਲ ਅਸੀਂ ਬਹੁਤ ਚੰਗੀ ਤਰ੍ਹਾਂ ਸਮਝਦੇ ਹਾਂ। ਹਾਲਾਂਕਿ ਟੈਸਟ ਟਿਊਬ ਬੇਬੀ ਇੱਕ ਬੂਨ ਹੈ ਔਰ ਇਹ ਉਹਨਾਂ ਪੇਸ਼ੈਂਟਸ ਨੂੰ ਵੀ ਕਨਸੀਵ ਕਰਾ ਸਕਦਾ ਹੈ ਜਿਹੜੇ ਵਿਦਆਊਟ ਐਨੀ ਅਦਰ ਮੈਥਡ ਜਿਹੜਾ ਹੈਗਾ ਨਹੀਂ ਹੋ ਸਕਦੇ। ਪਰ ਸਮਝਣ ਵਾਲੀ ਗੱਲ ਇਹ ਹੈ ਕਿ ਉਹਦਾ ਹੀ ਹੋਵੇ ਜਿਹਨੂੰ ਲੋੜ ਹੈ
ਔਰ ਜਿਹਨੂੰ ਲੋੜ ਨਹੀਂ ਹੈ ਉਹਨੂੰ ਨੈਚੁਰਲ ਕਨਸੈਪਸ਼ਨ ਦੀ ਬੈਸਟ ਓਪਰਚੁਨਿਟੀ ਦਿੱਤੀ ਜਾਵੇ। ਤਾਂ ਇੱਕ ਵਧੀਆ ਫਰਟੀਲਿਟੀ ਕੰਸਲਟੈਂਟ ਤੁਹਾਨੂੰ ਨੈਚੁਰਲ ਕਨਸੈਪਸ਼ਨ ਦੀ ਬੈਸਟ ਫਰਟੀਲਿਟੀ ਐਡਵਾਈਸ ਦੇਗਾ, ਤੁਹਾਨੂੰ ਐਡਿਕੁਏਟ ਟਾਈਮ ਦੇਗਾ ਔਰ ਤੁਹਾਨੂੰ ਆਪਣੇ ਆਪ ਹੀ IVF ਦੀ ਡਾਇਰੈਕਸ਼ਨ ਵਿੱਚ ਲੈ ਜਾਏਗਾ ਜਦੋਂ ਤੁਹਾਨੂੰ ਲੋੜ ਹੈ, ਪ੍ਰੋਵਾਈਡਡ ਤੁਸੀਂ ਉਹਦੇ ਤੇ ਵਿਸ਼ਵਾਸ ਕਰੋ, ਤੁਸੀਂ ਉਹਦੀ ਗੱਲ ਚੰਗੀ ਤਰ੍ਹਾਂ ਸੁਣੋ, ਸਮਝੋ ਔਰ ਸਟ੍ਰੈਸ ਜਿਹੜੀ ਹੈਗੀ ਹੈ ਉਹਦਾ ਲੈਵਲ ਘਟਾ ਕੇ ਰੱਖੋ। ਆਈ ਹੋਪ ਇਹ ਵੀਡੀਓ ਨਾਲ ਜਿਹੜਾ ਹੈਗਾ ਸਾਡਾ ਐਜੂਕੇਸ਼ਨ ਲੈਵਲ ਇੰਪਰੂਵ ਹੋਇਆ ਹੋਵੇਗਾ। ਜੇ ਕੋਈ ਵੀ ਕੁਐਸਚਨਸ ਹਨ ਤਾਂ ਉਹ ਤੁਸੀਂ ਕਮੈਂਟ ਸੈਕਸ਼ਨ ਵਿੱਚ ਲਿਖ ਸਕਦੇ ਹੋ, ਉਹਨਾਂ ਦਾ ਜਵਾਬ ਤੁਹਾਨੂੰ ਮਿਲੇਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।